ਖਬਰ ਆ ਰਹੀ ਹੈ ਜ਼ੀਰਾ ਤੋਂ, ਜਿੱਥੇ ਕਿ ਜ਼ੀਰਾ ਦੇ ਮਖੂ ਦੇ ਵਿੱਚ ਨਾਜਾਇਜ਼ ਸੰਬੰਧ ਦੇ ਚਲਦਿਆਂ ਇੱਕ ਔਰਤ ਨੇ ਆਪਣੇ ਦੋਸਤ ਸਾਥੀਆਂ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਾਣਕਾਰੀ ਦਿੰਦੇ ਥਾਣਾ ਮੁਖੀ ਜਤਿੰਦਰ ਸਿੰਘ ਨੇ ਦੱਸਿਆ ਕਿ ਕੋਮਲਪ੍ਰੀਤ ਨਾਮ ਦੀ ਲੜਕੀ ਨੇ ਥਾਣਾ ਮਖੂ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸਦਾ ਪਿਤਾ ਘਰ ਤੋਂ ਗਾਇਬ ਹੈ। ਉਸਨੂੰ ਸ਼ੱਕ ਹੈ ਕਿ ਉਸਦੀ ਮਾਂ ਨੇ ਉਸਦੇ ਪਿਤਾ ਦਾ ਕਤਲ ਕਰ ਦਿੱਤਾ ਕਿਉਂਕਿ ਉਸਦੀ ਮਾਂ ਦੇ ਕੁਝ ਲੋਕਾਂ ਦੇ ਨਾਲ ਨਾਜਾਇਜ਼ ਸੰਬੰਧ ਹੈ। ਸਾਡੇ ਘਰ ਕਾਫੀ ਦਿਨਾਂ ਤੋਂ ਦੋ ਚਾਰ ਬੰਦੇ ਆਉਂਦੇ ਪਏ ਸੀਗੇ ਅਤੇ ਉਹਨਾਂ ਕਰਕੇ ਘਰ ਬਹੁਤ ਸਾਰੀ ਲੜਾਈ ਚੱਲਦੀ ਪਈ ਸੀ, ਝਗੜਾ ਚੱਲਦਾ ਸੀ। ਮੰਮੀ ਨੇ ਮੇਰੇ ਸਾਹਮਣੇ ਉਹਨਾਂ ਬੰਦਿਆਂ ਨਾਲ ਗੱਲ ਕੀਤੀ ਸੀ ਕਿ ਮੇਰੇ ਘਰਦੇ ਨੂੰ ਮਾਰ ਦਿਓ। 28 ਦੀ ਰਾਤ ਨੂੰ ਜਦੋਂ ਅਸੀਂ ਸਾਰੇ ਗੂੜੀ ਨੀਂਦ ਵਿੱਚ ਸੌਂਗੇ, ਮੰਮੀ ਨੇ ਕੁਛ ਖਾਣੇ ਵਿੱਚ ਮਿਲਾਇਆ ਸੀ ਜਿਹਦੇ ਕਰਕੇ ਸਾਨੂੰ ਬਹੁਤ ਗਹਿਰੀ ਨੀਂਦ ਆ ਗਈ ਸੀਗੀ। ਅਤੇ ਜਦੋਂ ਅਤੇ ਰਾਤ ਨੂੰ ਜਦੋਂ ਅਸੀਂ ਸਾਰੇ ਸੌਂਗੇ ਅਤੇ ਸੁਬਾਹ ਜਦੋਂ ਮੈਂ ਉੱਠੀ ਹਾਂ ਤਾਂ ਮੈਂ ਦੇਖਿਆ ਘਰ ਵਿਹੜਾ ਸਾਰਾ ਖੂਨ ਨਾਲ ਲਿਬੜਿਆ ਹੋਇਆ ਸੀਗਾ ਅਤੇ ਮੰਮੀ ਨੇ ਡੈਡੀ ਦੇ ਖੂਨ ਵਾਲੇ ਕੱਪੜੇ ਸਾੜਨ ਦਈ ਸੀ ਅਤੇ ਡੈਡੀ ਦੇ ਬਿਸਤਰਾ ਸਾਰਾ ਧੋ ਦਿੱਤਾ ਸੀਗਾ। ਬਾਅਦ ਵਿੱਚ ਦੇਖਿਆ ਕਿ ਚੱਪਲਾਂ 'ਤੇ ਵੀ ਖੂਨ ਲੱਗਾ ਹੋਇਆ ਸੀਗਾ। ਇਹ ਸਾਰਾ ਦੇਖਣ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਮੰਮੀ ਨੇ ਉਹ ਬੰਦਿਆਂ ਨਾਲ ਰਲ ਕੇ ਮੇਰੇ ਪਾਪਾ ਨੂੰ ਮਾਰ ਦਿੱਤਾ ਹੈ। ਜਦੋਂ ਮੈਂ ਮੰਮੀ ਨੂੰ ਪੁੱਛਿਆ ਤਾਂ ਮੰਮੀ ਕਹਿੰਦੀ ਤੁਹਾਡਾ ਡੈਡੀ ਹਿਮਾਚਲ ਚਲੇ ਗਿਆ। ਮੈਂ ਕਿਹਾ ਮੇਰਾ ਦਿਲ ਨਹੀਂ ਲੱਗਦਾ, ਮੰਮੀ ਨਾਲ ਗੱਲ ਕਰਾਓ। ਅਤੇ ਮੰਮੀ ਨੇ ਮੈਨੂੰ ਕਿਹਾ ਕਿ ਉਹਨਾਂ ਦਾ ਫੋਨ ਬੰਦ ਹੈ, ਚਾਰਜਰ ਘਰ ਭੁੱਲ ਗਿਆ, 20-25 ਦਿਨਾਂ ਬਾਅਦ ਆਓਗੇ ਤਾਂ ਗੱਲ ਖੋਲ ਕੀਤੀ ਦੇਣੀ ਉਹਨਾਂ ਨਾਲ। ਅਤੇ ਪਾਪਾ ਨੂੰ ਬਾਅਦ 'ਚ ਮੈਂ ਫੋਨ ਲਾਇਆ ਤਾਂ ਪਾਪਾ ਦਾ ਫੋਨ ਨਹੀਂ ਲੱਗਾ, ਮੇਰੀ ਉਹਨਾਂ ਨਾਲ ਕੋਈ ਵੀ ਗੱਲ ਨਹੀਂ ਹੋਈ ਜੀ। ਬਾਅਦ ਵਿੱਚ ਜਦੋਂ ਮੈਨੂੰ ਪਤਾ ਲੱਗਾ ਕਿ ਮੰਮੀ ਨੇ ਪਾਪਾ ਨੂੰ ਮਾਰ ਦਿੱਤਾ ਤਾਂ ਮੈਂ ਥਾਣੇ ਗਈ ਸੀ। ਥਾਣੇ ਜਾ ਕੇ ਗੱਲ ਕੀਤੀ ਜਦੋਂ ਉਹਨਾਂ ਨਾਲ, ਉਹਨਾਂ ਨੇ ਮੰਮੀ ਨੂੰ ਫੜਿਆ ਅਤੇ ਥੋੜ੍ਹੇ ਟਾਈਮ ਬਾਅਦ ਛੱਡ ਦਿੱਤਾ ਸੀਗਾ। ਅਤੇ ਜਦੋਂ ਉਹਨਾਂ ਨੇ ਛੱਡ ਦਿੱਤਾ ਸੀ ਮੰਮੀ ਨੂੰ ਤਾਂ ਮੰਮੀ ਕੋਈ FIR ਦਰਜ ਨਹੀਂ ਹੋਈ ਸੀਗੀ, ਉਹਨਾਂ ਨੇ ਮੰਮੀ ਨੂੰ ਛੱਡ ਦਿੱਤਾ ਸੀਗਾ। ਜਦੋਂ ਮੈਂ ਬਾਅਦ ਵਿੱਚ ਹੁਣ ਮੈਂ ਸ਼ੋਕ ਛੁਪਾ ਕੇ ਰਹਿ ਰਹੀ ਹਾਂ ਕਿਉਂਕਿ ਜਦੋਂ ਮੈਂ ਘਰ ਗਈ ਸੀ FIR ਲਿਖਾ ਕੇ ਤਾਂ ਮੰਮੀ ਨੇ ਮੈਨੂੰ ਬਾਅਦ 'ਚ ਬਹੁਤ ਕੁੱਟਿਆ ਸੀਗਾ। ਮੰਮੀ ਦਾ ਹੱਥ ਜਿੰਨਾ ਕੇ ਮੈਂ ਘਰੋਂ ਭੱਜ ਗਈ ਸੀਗੀ ਅਤੇ ਹੁਣ ਮੈਂ ਲੁਕੀ ਹੋਈ ਹਾਂ। ਜਦੋਂ ਹੁਣ ਮੈਂ FIR ਦਿੱਤੀ ਸੀ ਥਾਣੇ ਤਾਂ ਹਾਲੇ ਤੱਕ FIR ਦਰਜ ਵੀ ਨਹੀਂ ਹੋਏਗੀ। ਕੋਈ ਇੱਥੋਂ ਤੱਕ ਲੱਗਦਾ ਹੈ ਕਿ ਥਾਣੇ ਵਾਲਿਆਂ ਨੂੰ ਮੰਮੀ ਹੋਣਾ ਬਹੁਤ ਸਾਰਾ ਪੈਸਾ ਚੜ੍ਹਾ ਦਿੱਤਾ ਜਿਸ ਕਰਕੇ ਉਹ ਕੋਈ ਕਾਰਵਾਈ ਨਹੀਂ ਕਰ ਰਹੇ ਗੇ। ਮੈਂ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ਼ ਮਿਲੇ, ਮੇਰੇ ਪਾਪਾ ਦਾ ਪਤਾ ਕੀਤਾ ਜਾਵੇ ਕੀ ਹੋਇਆ ਉਹਨਾਂ ਨਾਲ ਕੀ ਨਹੀਂ ਅਤੇ ਇਸ ਨੂੰ ਸਜ਼ਾ ਦਿੱਤੀ ਜਾਵੇ। ਪੁਲਿਸ ਨੇ ਲੜਕੀ ਦੀ ਸ਼ਿਕਾਇਤ 'ਤੇ ਕੰਮ ਕਰਦੇ ਹੋਏ ਜਦੋਂ ਲੜਕੀ ਦੀ ਮਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਸਨੇ ਕਬੂਲ ਕਰ ਲਿਆ ਕਿ ਉਸਨੇ ਆਪਣੇ ਦੋ ਸਾਥੀਆਂ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਹੈ ਕਿਉਂਕਿ ਉਹ ਉਹਨਾਂ ਦੇ ਨਾਜਾਇਜ਼ ਸੰਬੰਧਾਂ ਦੇ ਵਿੱਚ ਆ ਰਿਹਾ ਸੀ। ਸਰ, ਇੱਕ ਬੀਤੇ ਦਿਨੀ ਇੱਕ ਕਤਲਕਾਂਡ ਹੋਇਆ ਜਿਹਦੇ ਵਿੱਚ ਲੇਡੀਜ਼ ਨੇ ਆਪਣੇ ਹਸਬੈਂਡ ਦਾ ਕਤਲ ਕੀਤਾ ਆਪਣੇ ਆਸ਼ਿਕਾਂ ਦੀਆਂ ਆਸ਼ਿਕਾਂ ਦੇ ਨਾਲ ਮਿਲ ਕੇ, ਉਹਦੇ ਬਾਰੇ ਪੁੱਛਿਆ। ਹਾਂਜੀ, ਕੋਮਲਪ੍ਰੀਤ ਸੀਗੀ ਲੜਕੀ, ਡਾਕਟਰ ਆਫ ਸਰਵਾ ਸੀ। ਇਹਦੀ ਵੱਲੋਂ ਇਤਲਾਹ ਦਿੱਤੀ ਗਈ ਸੀ ਕਿ ਮੇਰਾ ਪਿਤਾ 29 ਤਰੀਕ ਤੋਂ ਲਾਪਤਾ ਵੀ ਘਰ ਨਹੀਂ ਆਇਆ ਅਤੇ ਉਸਨੂੰ ਆਪਣੀ ਮਾਂ ਜਿਹੜੀ ਸੀਗੀ ਬਲਜੀਤ ਕੌਰ ਉਸਦੇ ਉੱਪਰ ਡੋਰ ਸੀਗੀ ਕਿ ਉਹਨੇ ਹੋਰਾਂ ਜਿੰਨਾ ਬੰਦੇ ਨਾਲ ਉਹਦੇ ਨਜਾਇਜ਼ ਸੰਬੰਧੀ ਸੀ ਉਹਨਾਂ ਦੇ ਨਾਲ ਰੱਖ ਕੇ ਉਹਦੇ ਪਿਤਾ ਨੂੰ ਅੱਗੇ ਪਿੱਛੇ ਕਰਤਾ ਜਾਂ ਕਤਲ ਕਰ ਦਿੱਤਾ। ਫਿਰ ਉਹਦੀ ਉਸ ਦਰਖਾਸਤ 'ਤੇ ਉਹਦੇ ਪਿਆਰ 'ਤੇ ਫਿਰ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਕੇ ਸਾਰੀ ਗੱਲਬਾਤ ਕਰਕੇ ਮੁਕੱਦਮਾ ਦਰਜ ਕਰਕੇ ਅਤੇ ਪੜਤਾਲ ਕੀਤੀ ਆ। ਤੋ ਇਸ ਵਿੱਚ ਉਹ ਤਿੰਨਾਂ ਬੰਦਿਆਂ ਦੇ ਖਿਲਾਫ ਜਿਹੜਾ ਐਲੀਗੇਸ਼ਨ ਸੀ ਉਹ ਸਹੀ ਸਾਬਤ ਹੋਇਆ। ਮਤਲਬ ਬਲਜੀਤ ਕੌਰ ਜਿਹੜੀ ਲੜਕੀ ਦੀ ਮਾਂ ਸੀ ਉਹਦੇ ਰਜਿੰਦਰ ਸਿੰਘ ਨਾਂ ਦੇ ਆਦਮੀ ਨਾਲ ਨਜਾਇਜ਼ ਸੰਬੰਧ ਸੀ, ਇਸੇ ਗੱਲ ਤੋਂ ਹੀ ਉਹ ਰੋਕਦਾ ਸੀਗਾ ਘਰ ਵਾਲਾ ਜਿਹੜਾ ਸੀਗਾ ਸਰਵਣ ਸਿੰਘ। ਇਸ ਕਰਕੇ ਉਹ ਬਲਜੀਤ ਕੌਰ ਨੇ ਆਪਣੇ ਉਹਦਾ ਸੀਗਾ ਪ੍ਰੇਮੀ ਰਜਿੰਦਰ ਸਿੰਘ ਔਰ ਉਹਦਾ ਦੋਸਤ ਰਜਿੰਦਰ ਸਿੰਘ ਦਾ ਦੋਸਤ ਸੁਖਵਿੰਦਰ ਸਿੰਘ, ਇਹਨਾਂ ਤਿੰਨਾਂ ਨੇ ਮਤਲਬ 28-29 ਦੀ ਰਾਤ ਨੂੰ ਇਹਨਾਂ ਨੇ ਗਲ ਘੁੱਟ ਕੇ ਉਹਦਾ ਕਤਲ ਕਰ ਦਿੱਤਾ ਸਾਹਿਬ ਨਾਲ। ਕੀ ਦੋਸ਼ੀ ਗ੍ਰਿਫਤਾਰ ਕਰ ਲਏ? ਹਾਂਜੀ, ਤਿੰਨੇ ਦੋਸ਼ੀ ਇਹਦੇ 3 ਹੀ ਮਿਲਦੇ ਸੀ, ਤਿੰਨੇ ਦੋਸ਼ੀ ਗ੍ਰਿਫਤਾਰ ਕਰ ਲਏ। ਅਤੇ ਉਕਤ ਵਿਅਕਤੀ ਦੀ ਜਿਹੜੀ ਹੱਤਿਆ ਹੋਈ ਹੈ ਉਹਦੀ ਲਾਸ਼ ਵਗੈਰਾ ਬਰਾਮਦ? ਹਾਂ, ਉਹਦੀ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗਿਆ ਕਿ ਉਹਦੇ ਮਰਨ ਤੋਂ ਬਾਅਦ ਉਹਦੀ ਲਾਸ਼ ਨਹਿਰਾਂ ਦੇ ਵਿੱਚ ਸੁੱਟ ਦਿੱਤੀ ਸੀ, ਜਿਹੜੀ 3-4 ਦੇ ਨਹਿਰਾਂ ਵਿੱਚ ਸੁੱਟ ਦਿੱਤੀ ਸੀ। ਉਹ ਅਸੀਂ ਚੁੱਪ ਟੋਬਿਆਂ ਦਾ ਇੰਤਜ਼ਾਮ ਕਰਕੇ ਅਸੀਂ ਉੱਥੇ ਕੋਸ਼ਿਸ਼ ਕਰਾਂਗੇ ਲੱਗਣ ਦੀ, ਹਾਲੇ ਲਾਸ਼ ਬਰਾਮਦ ਨਹੀਂ ਹੋਈ। ਹਾਲੇ ਬਰਾਮਦ ਨਹੀਂ ਹੋਈ। ਇੰਨਾ ਸਮਾਂ ਇਸ ਮਾਮਲੇ ਦੇ ਵਿੱਚ ਲੱਗ ਗਿਆ, ਕੀ ਕੋਈ ਪੋਲੀਟੀਕਲ ਪ੍ਰੈਸ਼ਰ ਵਗੈਰਾ ਨਹੀਂ ਸੀ? ਨਹੀਂ, ਕਿਸੇ ਕਿਸਮ ਦਾ ਕੋਈ ਪ੍ਰੈਸ਼ਰ ਨਹੀਂ ਸੀ ਇਹਦੇ ਵਿੱਚ। ਥੋੜ੍ਹਾ ਜਿਹਾ ਮਰਡਰ ਦਾ ਮੈਟਰ ਸੀ, ਇਸ ਕਰਕੇ ਸੰਜੀਦਾ ਮੈਟਰ ਸੀ, ਉਹਨੂੰ ਧਿਆਨ ਨਾਲ ਲਿਆ, ਇਸ ਕਰਕੇ ਕਤਲ ਕਰਨ ਤੋਂ ਬਾਅਦ ਲਾਸ਼ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਪੁਲਿਸ ਨੇ ਔਰਤ ਸਹਿਤ 3 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਮ੍ਰਿਤਕ ਦੀ ਲਾਸ਼ ਦੀ ਤਲਾਸ਼ ਕੀਤੀ ਜਾ ਰਹੀ ਹੈ। ਬਿਊਰੋ ਰਿਪੋਰਟ, 2 ਸਕੂਪ।